خداوند آپ کے ساتھ ہو. انجیل مقدس مقدس متی کے مطابق اس کا دوسرا باب پہلی 12 آیات. اور جب یسوع ہیرودیس بادشاہ کے وقت یہودیہ کے بیت لحم میں پیدا ہوا تو دیکھو مشرق کے کئی مجوسیوں نے یروشلم میں آ کر کہا کہ یہودیوں کا بادشاہ جو پیدا ہوا ہے وہ کہاں ہے, کیونکہ ہم نے مشرق میں اس کا ستارہ دیکھا ہے اور اسے سجدہ کرنے آئے ہیں. جب ہیرودیس بادشاہ نے یہ سنا تب وہ اور اس کے ساتھ تمام یروشلم گھبرایا. تب اس نے سب سردار کاہنوں اور قوم کے فقیوں کو جمع کر کے ان سے پوچھا کہ مسیح کہاں پیدا ہونا چاہیے. انہوں نے اس سے کہا, یہودا کے بیت لحم میں, کیونکہ نبی کی معرفت یوں لکھا ہے, اے بیت لحم یہودا کی سرزمین, تو یہودا کے رئیسوں میں ہرگز کم ترین نہیں, کیونکہ تجھ میں سے ایک حاکم نکلے گا جو میری امت اسرائیل کی گلہ بانی کرے گا. تب ہیرودیس نے مجوسیوں کو چپکے سے بلا کر ان سے تحقیق کی کہ وہ ستارہ کب دکھائی دیا تھا, اور یہ کہہ کر ان کو بیت لحم میں بھیجا کہ جاؤ اور اس بچے کی بابت خوب دریافت کرو اور جب اسے پاؤ مجھے خبر دو کہ میں بھی آ کر اسے سجدہ کروں. وہ بادشاہ سے یہ سن کر روانہ ہوئے اور دیکھو وہ ستارہ جو انہوں نے مشرق میں دیکھا تھا ان کے آگے آگے چلا, یہاں تک اس جگہ کے اوپر آ کر ٹھہر گیا جہاں وہ بچہ تھا, اور وہ ستارے کو دیکھ کر نہایت خوش ہوئے اور اس گھر میں داخل ہو کر اس بچے کو اس کی ماں مریم کے ساتھ پایا اور اس کے آگے گر کر اسے سجدہ کیا اور اس کے آگے گر کر اسے سجدہ کیا اور اپنے ڈبے کھول کر سونا اور لبان اور مر اسے نظر گزرانا اور خواب میں آگاہی پا کر ہیرودیس کے پاس نہ جائیں, وہ دوسری راہ سے اپنے ملک کو واپس چلے گئے. انجیل مقدس کے وسیلے سے ہم سب کی خطائیں معاف کی جائیں. مسیح میں میرے عزیزو, آج عید ظہور ہے جب خداوند یسوع مسیح زندہ خدا کا بیٹا نجات دہندہ مجوسیوں کے وسیلے سے غیر قوموں پر ظاہر ہوا. اس کو عید ظہور کہتے ہیں یا مجوسیوں کی عید کہتے ہیں. مجوسیوں کا آنا, مجوسیوں کی یسوع کی پیدائش کے سارے واقعہ میں شامل ہونا ایک بہت بڑی عید ہے. آج بہت بڑی عید ہے کیونکہ مجوسیوں کے آنے تک یسوع کی ساری بات, ساری پیشن گوئیاں, سارا انتظار صرف ایک قوم کو تھا. کیڑی قوم نو سی؟ ذرا اچھی بول دیو, اسرائیل نو, یہودیاں نو. کیوں؟ کیونکہ انہاں دے کلام چ, انہاں دے صحیفیاں چ, انہاں دے نبیاں دے منہ چوں,
ਉਹਨਾਂ ਦੀ ਮਾਰਫਤ ਹਮੇਸ਼ਾ ਇੱਕ ਵਾਅਦਾ ਨਿਕਲਦਾ ਸੀ ਔਰ ਉਹ ਵਾਅਦਾ ਸੀ ਕਿ ਇਸਰਾਇਲ ਨੂੰ ਬਚਾਉਣ ਵਾਲਾ ਇੱਕ ਦਿਨ ਆਏਗਾ। ਬੇਸ਼ੱਕ ਇਸ਼ਾਇਆ ਨਬੀ ਨੇ ਬਹੁਤ ਸਾਰੇ ਹਵਾਲਿਆਂ ਨਾਲ ਇਹਦਾ ਜ਼ਿਕਰ ਕੀਤਾ ਕਿ ਉਹ ਸਿਰਫ ਇੱਕ ਕੌਮ ਲਈ ਨਹੀਂ, ਸਾਰੀ ਦੁਨੀਆ ਲਈ, ਸਾਰੀ ਕੌਮਾਂ ਲਈ ਆਏਗਾ। ਲੇਕਿਨ ਫਿਰ ਵੀ ਯਹੂਦੀ ਕਹਿੰਦੇ ਸਨ ਮਸੀਹਾ ਸਾਡੀ ਕੌਮ 'ਚੋਂ ਆਏਗਾ ਅਤੇ ਮਸੀਹਾ ਸਾਡੀ ਕੌਮ ਲਈ ਆਏਗਾ। ਬਸ ਤੁਹਾਨੂੰ ਪਤਾ ਯਹੂਦੀ ਲੋਕ ਬਹੁਤ ਬੰਦ ਲੋਕ ਨੇ, ਉਹ ਕਹਿੰਦੇ ਨੇ ਖੁਦਾ ਦੀ ਅਗਰ ਕੋਈ ਚੁਣੀ ਹੋਈ ਕੌਮ ਹੈ ਤਾਂ ਕੌਣ ਹੈ? ਸਿਰਫ ਅਸੀਂ ਯਹੂਦੀ। ਬਸ ਕਹਿੰਦੇ ਨੇ ਅਗਰ ਜੰਨਤ 'ਚ ਵਾਪਸ ਜਾਣਾ ਤਾਂ ਕਿੰਨੇ ਜਾਣਾ? ਬਸ ਉਹੀ ਮੰਨਦੇ ਨੇ ਅੱਜ ਤੱਕ ਵੀ ਕਿ ਅਸੀਂ ਚੁਣੀ ਕੌਮ, ਅਸੀਂ ਖੁਦਾ ਦੇ ਲਾਡਲੇ, ਅਸੀਂ ਖੁਦਾ ਦੇ ਪਿਆਰੇ। ਇਸ ਵਾਸਤੇ ਉਹ ਕਹਿੰਦੇ ਸਨ ਅਗਰ ਮਸੀਹਾ ਨੇ, ਬਚਾਉਣ ਵਾਲੇ ਨੇ ਆਉਣਾ ਤਾਂ ਸਾਡੇ ਵਿੱਚੋਂ ਆਉਣਾ। ਇਹ ਤਾਂ ਠੀਕ ਹੈ ਕਿਉਂਕਿ ਖੁਦਾ ਨੇ ਵਾਅਦਾ ਕੀਤਾ ਸੀ, ਹਾਂਜੀ, ਕਿ ਤੁਹਾਡੀ ਕੌਮ 'ਚੋਂ, ਦਾਊਦ ਦੀ ਨਸਲ ਦੇ ਵਿੱਚੋਂ ਮਸੀਹਾ ਆਏਗਾ। ਲੇਕਿਨ ਜਿਹੜੀ ਦੂਜੀ ਗੱਲ ਕਰਦੇ ਸਨ ਨਾ ਉਹ ਮਹਿਦੂਦ ਸੀ, ਔਰ ਦੂਜੀ ਗੱਲ ਸੀ ਕਿ ਉਹ ਸਾਡੇ ਵਿੱਚੋਂ ਆਏਗਾ ਅਤੇ ਸਿਰਫ ਸਾਡੇ ਲਈ ਆਏਗਾ। ਇਹ ਦਰੁਸਤ ਨਹੀਂ ਸੀ, ਇਹ ਪੱਕੀ ਸੀ, ਖੁਦਾ ਦਾ ਵਾਅਦਾ ਸੀ ਕਿ ਯਹੂਦੀਆਂ 'ਚੋਂ ਆਏਗਾ। ਲੇਕਿਨ ਇਹ ਪੱਕੀ ਗੱਲ ਨਹੀਂ ਸੀ ਜਾਂ ਇਹ ਸੱਚ ਨਹੀਂ ਸੀ ਕਿ ਉਹ ਸਿਰਫ ਯਹੂਦੀਆਂ ਲਈ ਆਏਗਾ, ਕਿਉਂਕਿ ਖੁਦਾ ਨੇ ਵਾਅਦਾ ਕੀਤਾ ਸੀ ਕਿ ਉਸ ਮਸੀਹਾ ਦੇ ਜ਼ਰੀਏ ਉਹ ਸਾਰੀ ਦੁਨੀਆ ਨੂੰ ਬਚਾਏਗਾ। ਸੋ ਯਸੂ ਸਿਰਫ ਯਹੂਦੀਆਂ ਲਈ ਨਹੀਂ ਆਇਆ ਬਲਕਿ ਸਾਰੀ ਦੁਨੀਆ ਨੂੰ ਬਚਾਉਣ ਵਾਸਤੇ ਆਇਆ ਹੈ, ਇੱਕ ਕੌਮ ਨੂੰ ਨਹੀਂ, ਸਾਰੀਆਂ ਕੌਮਾਂ ਨੂੰ। ਇਸ ਵਾਸਤੇ ਕਦੀ ਵੀ ਮਸੀਹ ਨੂੰ ਮਹਿਦੂਦ ਨਾ ਕਰੀਏ ਕਿ ਉਹ ਸਿਰਫ ਮੈਨੂੰ ਬਚਾਏਗਾ। ਨਹੀਂ, ਉਹ ਮੈਨੂੰ ਬਚਾਉਣ ਨਹੀਂ ਆਇਆ, ਮੈਨੂੰ ਵੀ ਬਚਾਉਣ ਆਇਆ ਪਰ ਮੇਰੇ ਨਾਲ ਦੂਸਰਿਆਂ ਨੂੰ ਵੀ ਬਚਾਉਣ ਆਇਆ, ਹਰ ਇੱਕ ਨੂੰ ਅਤੇ ਸਭਨਾਂ ਨੂੰ। ਯਸੂ ਹਰ ਇੱਕ ਦਾ ਮੁਨੱਜੀ ਅਤੇ ਸਭਨਾਂ ਦਾ ਬਚਾਉਣ ਵਾਲਾ ਹੈ। ਆਮੀਨ। ਕਿਉਂਕਿ ਕਦੀ ਕਦੀ ਅਸੀਂ ਮਸੀਹੀ ਵੀ ਨਾ ਬਿਲਕੁਲ ਯਹੂਦੀਆਂ ਵਾਂਗ ਹੋ ਜਾਂਦੇ ਹਾਂ ਕਿ ਜੀ ਬਸ ਅਸਾਂ ਹੀ ਜੰਨਤ 'ਚ ਜਾਣਾ। ਨਾ, ਯਸੂ ਨੇ ਮਰ ਕੇ ਅਤੇ ਜੀ ਉੱਠ ਕੇ ਜਿਹੜਾ ਜੰਨਤ ਦਾ ਦਰਵਾਜ਼ਾ ਖੋਲ੍ਹਿਆ ਉਹ ਸਿਰਫ ਮਸੀਹਾਂ ਦੇ ਵਾਸਤੇ ਨਹੀਂ ਖੋਲ੍ਹਿਆ, ਮਸੀਹਾਂ ਦੇ ਵਾਸਤੇ ਨਹੀਂ ਬਲਕਿ ਹਰ ਇੱਕ ਜੋ ਉਸ ਪਰ ਇਮਾਨ ਲਾਤਾ ਹੈ ਉਹ ਨਜਾਤ ਪਾਏਗਾ। ਆਮੀਨ। ਸੋ ਜ਼ਰਾ ਆਪਣਾ ਜ਼ੇਨ ਖੋਲ੍ਹ ਦੇਈਏ। ਅੱਜ ਦੀ ਈਦ ਇਸੇ ਰੂਹ ਦੀ ਈਦ ਹੈ ਕਿ ਮਸੀਹਾ ਸਿਰਫ ਯਹੂਦੀਆਂ ਲਈ ਨਹੀਂ ਗੈਰ ਕੌਮ ਲਈ ਆਇਆ, ਅਤੇ ਖੁਦਾ ਨੇ ਇਹ ਮੈਸੇਜ, ਇਹ ਪੈਗਾਮ ਯਹੂਦੀਆਂ ਤੱਕ, ਸਾਰੀ ਦੁਨੀਆ ਤੱਕ ਕਿਵੇਂ ਪਹੁੰਚਾਇਆ? ਮਜੂਸੀਆਂ ਦੇ ਜ਼ਰੀਏ। ਬਸ ਬਹੁਤ ਲੰਬੀ ਹੈ ਕਿ ਇਹ ਮਜੂਸੀ ਕੌਣ ਨੇ। ਆਮ ਸਾਡੇ ਗੀਤਾਂ ਵਿੱਚ ਇਹਨੂੰ ਲਫਜ਼ ਅਸੀਂ ਬਾਦਸ਼ਾਹ ਕਹਿੰਦੇ ਹਾਂ, ਲੇਕਿਨ ਜਿਹੜੇ ਬਾਈਬਲ 'ਚ ਲਿਖਿਆ ਹੈ ਉਹ ਲਿਖਿਆ ਹੈ ਲਫਜ਼ ਮਜੂਸੀ, ਔਰ ਲਿਖਿਆ ਹੈ ਦੇਖੋ ਪਹਿਲੀ ਆਇਤ 'ਚ ਦੇ ਤੋ ਦੇਖੋ ਮਸ਼ਰਕ ਕੇ ਕਈ ਮਜੂਸੀਓ ਨੇ, ਮਸ਼ਰਕ ਕੇ ਕਈ ਮਜੂਸੀਓ ਨੇ। ਅਸੀਂ ਆਮ ਤੌਰ 'ਤੇ ਕਿੰਨੇ ਮਜੂਸੀ ਕਹਿੰਦੇ ਹਾਂ, ਇੱਥੇ ਕੀ ਲਿਖਿਆ ਹੈ? ਹਾਂ, ਯਾਦ ਰੱਖੀਏ ਕਿ ਮਜੂਸੀਆਂ ਦਾ ਵਾਕਿਆ ਸਿਰਫ ਮੱਤੀ ਦੀ ਅੰਜੀਲ 'ਚ, ਨਾ ਲੂਕਾ 'ਚ, ਨਾ ਮਰਕਸ 'ਚ ਅਤੇ ਨਾ ਯਹੰਨਾ 'ਚ। ਇਹ ਵਾਕਿਆ ਸਿਰਫ ਇੱਕੋ ਹੀ ਅੰਜੀਲ 'ਚ। ਕਿਹੜੀ ਅੰਜੀਲ 'ਚ? ਕਿੰਨਾ ਬਾਪ ਹੈ? ਦੋ ਬਾਪ। ਲਫਜ਼ ਤਿੰਨ ਨਹੀਂ ਲਿਖਿਆ, ਲਿਖਿਆ ਹੈ ਦੇਖੋ ਮਸ਼ਰਕ ਕੇ ਕਈ ਮਜੂਸੀ। ਕਈ ਦੋ ਵੀ ਹੋ ਸਕਦੇ ਨੇ, ਤਿੰਨ ਵੀ ਹੋ ਸਕਦੇ ਨੇ, ਹਜ਼ਾਰ ਵੀ ਹੋ ਸਕਦੇ ਨੇ। ਲਫਜ਼ ਕਈ ਗਿਣਤੀ ਨਹੀਂ ਹੈ। ਫਿਰ ਤੁਸੀਂ ਕਹੋਗੇ ਅਸੀਂ ਤਿੰਨ ਕਿਉਂ ਕਹਿੰਦੇ ਹਾਂ? ਅਸੀਂ ਤਿੰਨ ਮਜੂਸੀਆਂ ਦੀ ਤਾਦਾਦ ਤੋਂ ਨਹੀਂ ਕਹਿ ਰਹੇ, ਅਸੀਂ ਕਿਹੜੀ ਚੀਜ਼ ਨੂੰ ਵੇਖ ਕੇ ਤਿੰਨ ਕਹਿ ਰਹੇ ਹਾਂ? ਤਿੰਨ ਤੋਹਫਿਆਂ ਨੂੰ। ਤਿੰਨ ਤੋਹਫੇ ਨੇ ਨਾ, ਜੇ ਅਸੀਂ ਕਹਿੰਦੇ ਜੇ ਤੋਹਫੇ ਤਿੰਨ ਨੇ ਤਾਂ ਫਿਰ ਬੰਦੇ ਵੀ ਤਿੰਨ ਹੀ ਹੋਣੇ ਨੇ, ਠੀਕ ਹੈ? ਕਿਹੜੇ ਕਿਹੜੇ ਤੋਹਫੇ ਲੈ ਕੇ ਆਏ ਨੇ? ਸੋਨਾ,
مر لبان ان جتھے ترتیب نہ انج لکھیا ہے سونا لبان تے مر آخر چے اے مجوسی کتھوں آئے نے سب تو پہلے لکھیا ہے مشرق بڑیاں روایتاں نے جی اے تین برے آزماں تو آئے نے اے تین مختلف جگہ تو آئے نے پر اسی اوہی منانگے جیڑا بائبل مقدس چ لکھیا ہے مشرق سے تاریخ دس دیے کہ دنیا دے وچ جدو یسوع پیدا ہویا نا دو وڈیاں سلطنتاں تھاں ایک روم تے دوجا ایران ہن ایران چھوٹا جا نا ایڈا بھی چھوٹا نہیں ہے ٹھیک ہے نا لیکن سب تو وڈی سلطنتاں یہ ہوئی سن ایک پاسے مغرب چ کون سن روم تے مشرق چ کون سن ایران یہ سارا عرباں دا ایریا جڑا سی اس ایریا دے وچ مجوسی بادشاہ نہیں سن ذرا غور کرو مجوسی بادشاہ نہیں سن لیکن کنگ نہیں سن ایک کنگ میکر سن بادشاہ بناون والے سن کیوں یہ درباراں چ رہندے سن یہ صاحب علم لوگ سن پڑھے لکھے لوگ سن اس وقت دے اگر کوئی حکمت کوئی دنائی کوئی گل بات پوچھنی ہوندی سی نا تے لوگ کدے کول جاندے سن بادشاہاں کو نہیں کدے کول مجوسیاں کول یہ پڑھے لکھے لوگ سن اسی بائبل مقدس چ انہاں دا ذکر پڑھنے ہاں دانیل نبی دی کتاب چ کہ جدوں دانیل نے بہت ساری خواباں دا ٹھیک ہے تشریح کیتی ہے تعبیر کیتی ہے تے دانیل نو بادشاہ نے کی کیتا بڑی عزت بڑی آنر دیتی تے انہوں انچارج بنا دیتا کنہ دا انچارج بنایا سی مجوسیاں دا یاد رہے گا کدا انچارج بنایا سی مجوسیاں دا یہ ہن مجوسی کوئی چھوٹے لوگ نہ سمجھو یہ تے اس وقت دا ذہن سی پڑھے لکھے لوگ خاص کر اے علم فلکیات لیکن آج اسی جاننے کہ علم فلکیات نہیں انہوں نے سارے علموں دے وچ مہارت سی دانیل نو بادشاہ نے انہاں دا انچارج بناتا کیوں کیونکہ دانیل کی کرن دیا سی دانیل ہی تے خواباں دی تعبیر کر رہا سی دانیل نے اپنے آپ نو کی ثابت کیتا سی کہ او بھی بہت ذہین ہے اس واسطے بادشاہ نے انہوں انچارج بنا دیتا ذرا دانیل دی نبی دی کتاب پڑھ کے دیکھو بادشاہ نے دانیل نو انچارج بنا دیتا سو اے لوگ حکمت تے دنائی رکھ دے سن آسمان دی بھی تے زمین دی بھی آسمان دی انج اس ستاریاں دی چال نو سمجھ دے سن پڑھ دے سن کیڑا ستارہ کیڑے وقت نکل دا ہے کیڑے ستارے دا کی مطلب ہے کیڑے ستارے دا کی پیغام ہے ایس واسطے آج دی تلاوت دے مطابق اینا مجوسیاں نے آسمان تے ایک ستارہ ویکھیا ستارہ ایک ایسا ویکھیا ہے جیڑا دوجیاں تو فرق ہے جیدی روشنی دوجیاں تو زیادہ ہے ایس واسطے انہاں نے اپنی کتاباں کھول کے ضرور پڑھیا ہوئے گا وہ ضرور ایک دوجے کو پوچھیا ہوئے گا ایک دوجے دے نال بیٹھ کے گل بات کیتی ہوئے گی تے پھر مل کے اس ستارے دا مطلب لبیا تے مطلب کی لبیا نے کہ اس ستارہ کسے بہت بڑے بادشاہ دی پیدائش دا نشان ہے تے اس بادشاہ نو لبن واسطے اٹھا ٹر پینے تے رانمائی کنے کیتی ہے بھائی سارے ایک پر ہم بول دیو ستارے نے رانمائی کیتی ہے ستارہ چلدا چلدا کتھے کھلوتا آ کے کتھے کھلوتا ہے بھائی انہیں دو سٹاپ لائے نے متی دی انجیل دے مطابق دو سٹاپ لائے نے پہلا سٹاپ کتھے لایا ہے ہیرودیس بادشاہ دے کول
दो स्टाप लाए ने, याद रखियो एक नहीं दो। पहला स्टाप हेरोदिस बादशाह दे दरबार ते। इतने ही मजूसी गए ने, ठीक है, तो जाके एकदम तो बादशाहों के कोल नहीं चले गए। लिखा है कि उन्होंने जाके पहले दरियाफ्त किया है कि जिहड़ा बादशाह पैदा होया वो कित्थे वे, तो इन्हां दी गल बादशाह नूं पहुँचाई गई। तो बादशाह ने एकदम की किया है जदों सुनिया कि बादशाह पैदा होया, ठीक है, एक बहुत वड्डा काम होया। एक जुमला छोटा जिहा लिखा है, हेरोदिस और यरूशलम के सारे रहने वाले घबरा गए। मैं बाद च दसांगा क्यों घबरा गए ने, घबरा गए। जल्दी दे नाल बादशाह ने की किया है, अपने कहिना नूं बुलाया, ठीक है, और उन्हां नूं एक सवाल पूछया, फकियां नूं, फरीसियां नूं, ठीक है, जिन्हें भी उहदे इर्द गिर्द मजहब दे जानन वाले सन, कहन लगे वह दसो कि मसीहा ने कित्थे पैदा होना है। तो उन्होंने अपनिया किताबां सहीफे जो भी उन्होंने कोल सी उन्होंने खोलिया, तो उन्होंने की बादशाह नूं कहा सी कित्थे पैदा होएगा, बैतलहम। घबराए क्यों ने, इस वास्ते क्योंकि पैगाम की मिलिया है कि एक होर बादशाह पैदा होया है। जिहड़ा हेरोदिस है ना, ये बुनियादी तौर पर अपनी सरजमीन का इंडिपेंडेंट खुद मुख्तार बादशाह नहीं सी। इनू रोम ने मुकर्रर किया से, रोम ने, आप ही ये बादशाह नहीं सी, अपने तो ही नहीं, रोम ने मुकर्रर किया से। दुनिया च सब तो जड़ियां उस वक्त लड़ाइयां जारी सन वो दो सल्तनतां विच हुंदियां सन, रोम ते ईरान दे विच, मशरक ते मगरब दे विच, ते हमेशा जंगां च बहुत सारे लोग मारे जांदे सन। ते हुण जदों मजूसियां ने कहा एक होर बादशाह पैदा होया, ते किहदी नवीद किहदी मिल गई है, खुशखबरी किहदी मिल गई है कि जदों एक होर बादशाह पैदा होया ते हुण की होएगा, फिर जंगा लड़िया जाणगियां, ते लोकी डर गए, घबरा गए कि फिर हलाकत होणगियां। बादशाह क्यों डरिया है, बादशाह डर गया है मेरी सीट टुर जाएगी, अगर मेरी जगह कोई होर बादशाह आ गया मैं तो खत्म हो जावांगा। सो लिखिया है सारा यरूशलम घबराया, घबरा गए। बादशाह ने इहदे बाद लिखिया है कि बादशाह ने मजूसियां नूं बुलाया, पहले अपने लोगों के जरिए, उहदे लोगों के जरिए बादशाह नूं खबर पहुँची, दरबार च लोगों नूं बुलाया, उन्होंने पुछगिछ की कित्थे पैदा होना है। जदों उन्होंने दसिया कि यरूशलम च ही, बैतलहम च ही पैदा होना है, तो फिर उन्हें आख्या बुलाओ मजूसियां नूं, तो फिर पूछा सितारा तुहानू कदों सितारा दिखाई दिता है। उन्होंने अपनी सारी कहानी, अपना सारा सफ़र, सारा जिक्र सुनाया, तो बादशाह तो पहले डर गया सी, उन्हें तो सारी तहकीक पहले कर ली सी, मजूसियों नूं की क्या है। ये बड़ी दिलचस्प गल है, जाओ और उस बच्चे की बाबत खूब दरियाफ्त करो, तो आके की करो मैनू भी दस्यो कादे लई, ताकि मैं भी जाकर उसे, सच बोल रहा सी झूठ बोल रहा सी, सानू किवें पता चलता झूठ बोल रहा सी, क्योंकि जो उन्हें बाद च कीता है, जिहड़ा सजदा उन्हें बाद च कीता ना कतलेआम दा, हांजी, उत्थों पता चलता है। बादशाह ने की कीता सी मजूसियां दे जान दे बाद, ठीक है, अपने सारे लोगों नूं बुलाया ते एक मनसूबा तैयार किया। की मनसूबा सी कि जिन्हें भी बच्चे ने किन्नी उम्र दे, दो साल दे, उन्हें सारिआं नूं कतल करा दिता। ये बहुत वड्डा कतलेआम तारीख दे विच होया जिहड़ा छोटे बच्चों का सी।
ਛੋਟੇ ਬੱਚਿਆਂ ਦਾ। ਮਜੂਸੀ ਉੱਥੋਂ ਰਵਾਨਾ ਹੋ ਗਏ ਨੇ ਅਤੇ ਚਲੇ ਗਏ ਨੇ ਅਤੇ ਕਿੱਥੇ ਪਹੁੰਚੇ ਨੇ ਜਾ ਕੇ? ਬੈਤਲਹਿਮ 'ਚ। ਹੁਣ ਜ਼ਰਾ ਗੌਰ ਨਾਲ ਸੁਣਿਓ, ਇੱਕ ਗੱਲ ਜ਼ਰਾ ਦੱਸਣ ਲੱਗਾ, ਇਹ ਜ਼ਰਾ ਸਮਝ ਨਹੀਂ ਹੈ। ਜਦੋਂ ਬੈਤਲਹਿਮ 'ਚ ਪਹੁੰਚੇ ਨੇ ਨਾ ਅਤੇ ਕਿੱਥੇ ਗਏ ਨੇ? ਸਰਾਏ 'ਚ ਗਏ ਸਨ। ਕਿੱਥੇ ਗਏ ਨੇ? ਲਿਖਿਆ ਹੈ ਔਰ ਵੋ ਘਰ ਮੇਂ ਦਾਖਿਲ ਹੋਏ। ਇਹ ਨਾ ਸੋਚਿਓ ਕਿ ਮਾਂ ਮਰੀਅਮ ਅਤੇ ਹਜ਼ਰਤ ਯੂਸਫ ਬੱਚੇ ਯਸੂ ਨੂੰ ਕੋਈ 5 ਸਾਲ ਲੈ ਕੇ ਸਰਾਏ 'ਚ ਹੀ ਬੈਠੇ ਰਹੇ ਨੇ। ਨਹੀਂ ਨਹੀਂ, ਇੰਝ ਨਹੀਂ ਹੈ। ਉਹ ਇੱਕ ਵਕਤ ਸੀ, ਜਗ੍ਹਾ ਕੋਈ ਨਹੀਂ ਸੀ, ਮਾਂ ਮਰੀਅਮ ਦਾ ਵਕਤ ਆਇਆ ਹੋਇਆ ਸੀ, ਯਸੂ ਪੈਦਾ ਹੋਣ ਵਾਲਾ ਸੀ, ਜਗ੍ਹਾ ਕੋਈ ਨਹੀਂ ਸੀ। ਫੌਰੀ ਤੌਰ 'ਤੇ ਫਿਰ ਸਰਾਏ ਸੀ, ਉੱਥੇ ਯਸੂ ਨੂੰ ਉਹਨੇ ਜਨਮ ਦੇ ਦਿੱਤਾ। ਲੇਕਿਨ ਜਦੋਂ ਮਜੂਸੀ ਆਏ ਨੇ, ਹਾਲੀ ਉਹ ਉਸ ਸਰਾਏ ਦੇ ਵਿੱਚ ਸਨ ਜਾਂ ਘਰ ਚਲੇ ਗਏ ਸਨ? ਮੱਤੀ ਦੇ ਮੁਤਾਬਿਕ ਲਿਖਿਆ ਹੈ ਜਦੋਂ ਮਜੂਸੀ ਆਏ ਨੇ ਉਹ ਸਰਾਏ 'ਚ ਦਾਖਲ ਨਹੀਂ ਹੋਏ, ਬਲਕਿ ਉਹ ਇੱਕ ਘਰ ਮੇਂ ਦਾਖਲ ਹੋਏ ਹਨ। ਯਾਦ ਰਹੇਗਾ ਜੀ? ਚਲੋ ਹੁਣ ਸਾਡੇ ਕੋਲ ਤਾਂ ਪਤਾ ਨਹੀਂ ਘਰ ਘਰ ਕਿੱਥੇ ਸੀ ਅਤੇ ਕਿਵੇਂ ਸੀ। ਅਸੀਂ ਸਾਰੇ ਮਜੂਸੀ ਕਿੱਥੇ ਲਾ ਦਿੰਦੇ ਹਾਂ? ਅਸੀਂ ਚਰਨੀ 'ਚ ਲਾ ਦਿੰਦੇ ਹਾਂ। ਲੇਕਿਨ ਸੱਚਾਈ ਇਹ ਵੇ ਕਿ ਉਹ ਚਰਨੀ 'ਚ ਨਹੀਂ ਆਏ ਸਨ, ਉਹ ਕਿੱਥੇ ਆਏ ਸਨ? ਘਰ ਆਏ ਸਨ। ਜੇ ਯਸੂ ਉਦੋਂ 2 ਸਾਲ ਦਾ ਸੀ ਜਾਂ 3 ਸਾਲ ਦਾ ਸੀ, ਹੈਰੋਦੀਸ ਨੇ ਨਾ ਦੋ ਸਾਲ ਦੇ ਬੱਚੇ ਮਰਵਾਏ ਨੇ। ਇਹਦਾ ਮਤਲਬ ਹਾਲੀ ਕੋ 8 ਦਿਨ ਹੋਏ ਨੇ, 8 ਦਿਨ ਨਹੀਂ ਸਨ ਹੋਏ ਯਸੂ ਨੂੰ, ਕੁਛ ਟਾਈਮ ਬੀਤ ਗਿਆ ਸੀ ਕਿ ਉਹਨੇ ਵੱਡੇ ਬੱਚੇ ਵੀ ਮਰਵਾ ਦਿੱਤੇ ਨੇ ਤਾਂ ਜੋ ਕੋਈ ਭੁਲੇਖਾ ਨਾ ਰਹਿ ਜਾਏ। ਕਮਾਲ ਦੀ ਗੱਲ ਜਿਹੜੀ ਇਹ ਹੋਈ ਹੈ ਕਿ ਦੋ ਚੀਜ਼ਾਂ ਹੋਈਆਂ। ਇੱਕ, ਇਹਨਾਂ ਮਜੂਸੀਆਂ ਨੇ ਯਸੂ ਨੂੰ ਨਜ਼ਰਾਨੇ ਪੇਸ਼ ਕੀਤੇ ਨੇ। ਕਿਹੜੇ ਕਿਹੜੇ? ਸੋਨਾ, ਲੁਬਾਨ ਅਤੇ ਮੋਰ। ਮੋਰ ਆਖਰ 'ਚ, ਨੰਬਰ 1 ਸੋਨਾ, ਨੰਬਰ 2 ਲੁਬਾਨ ਔਰ ਨੰਬਰ 3 ਮੋਰ। ਦੁਹਰਾ ਦੇਣਾ ਇੱਕ ਵਾਰ ਫਿਰ, ਸੋਨਾ ਬਾਦਸ਼ਾਹਾਂ ਦੇ ਤਾਜ ਦੀ ਗੱਲ ਸੀ। ਸੋਨਾ ਜਦੋਂ ਨਜ਼ਰ ਕੀਤਾ ਹੈ ਤਾਂ ਪੈਗਾਮ ਕੀ ਦਿੱਤਾ ਹੈ ਕਿ ਇਹ ਬੱਚਾ ਕੀ ਹੋਵੇਗਾ? ਬਾਦਸ਼ਾਹ ਹੋਵੇਗਾ। ਅੱਜ ਅਸੀਂ ਕਾਹਦੇ ਨਾਰੇ ਲਾਉਂਦੇ ਹਾਂ? ਬਾਦਸ਼ਾਹੋਂ ਕਾ ਬਾਦਸ਼ਾਹ। ਹਾਂਜੀ, ਉਹ ਸੋਨਾ ਦੇ ਕੇ ਨਾ ਨਜ਼ਰਾਨਾ, ਉਹਨਾਂ ਨੇ ਆਪਣੇ ਈਮਾਨ ਦਾ ਇਕਰਾਰ ਕੀਤਾ। ਨਜ਼ਰਾਨਾ ਦਿੱਤਾ ਹੈ ਪਰ ਨਜ਼ਰਾਨੇ ਦੇ ਵਿੱਚ ਹੀ ਉਹਨਾਂ ਦਾ ਈਮਾਨ ਸੀ ਕਿ ਇਹ ਸੋਨਾ ਹੈ। ਦੁਨੀਆ 'ਚ ਹੋਰ ਬਹੁਤ ਸਾਰੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਸਨ। ਇਸ ਪਾਸੇ ਦਾ ਤਾਂ ਕੱਪੜਾ ਵੀ ਬੜਾ ਮਸ਼ਹੂਰ ਸੀ, ਕੱਪੜਾ ਨਹੀਂ ਦਿੱਤਾ, ਸੋਨਾ। ਕਿਉਂਕਿ ਸੋਨਾ ਇੱਕ ਐਸਾ ਨਜ਼ਰਾਨਾ ਸੀ ਜਿਹੜਾ ਉਹਨਾਂ ਦੇ ਈਮਾਨ ਦੀ ਅਕਾਸੀ ਕਰ ਰਿਹਾ ਸੀ, ਤਰਜਮਾਨੀ ਕਰ ਰਿਹਾ ਸੀ ਕਿ ਇਹ ਬੱਚਾ ਬਾਦਸ਼ਾਹਾਂ ਦਾ ਬਾਦਸ਼ਾਹ ਹੋਏਗਾ। ਦੂਸਰਾ ਤੋਹਫ਼ਾ ਕੀ ਸੀ? ਲੁਬਾਨ। ਲੁਬਾਨ ਇੱਕ ਖੁਸ਼ਬੂ ਹੈ। ਹਾਂਜੀ, ਇਹ ਅਸੀਂ ਜਦੋਂ ਪਾਕਮਾਸ ਸ਼ੁਰੂ ਕਰਦੇ ਹਾਂ, ਠੀਕ ਹੈ, ਲੁਬਾਨ ਜਲਾਉਂਦੇ ਹਾਂ, ਇਹ ਖੁਸ਼ਬੂ ਹੈ ਨਾ। ਪਾਕ ਅਲਤਾਰ ਨੂੰ ਲੁਬਾਨ ਕਰੀ ਦੀ ਹੈ, ਜਦੋਂ ਪਾਕ ਅੰਜੀਲ ਦੀ ਤਲਾਵਤ ਕਰਨੀ ਹੈ ਇਹਨੂੰ ਉਸ ਤੋਂ ਪਹਿਲੇ ਲੁਬਾਨ ਕਰਨੇ ਹਾਂ, ਖੁਸ਼ਬੂ ਹੈ। ਇਹ ਖੁਸ਼ਬੂ ਸਿਰਫ ਕਾਹਿਨ ਹੈਕਲ ਦੇ ਵਿੱਚ ਖੁਦਾ ਨੂੰ ਚੜਾਉਂਦਾ ਸੀ, ਸਿਰਫ ਕਾਹਿਨ, ਹੋਰ ਕੋਈ ਨਹੀਂ, ਹਰ ਕੋਈ ਨਹੀਂ ਸੀ ਕਰ ਸਕਦਾ, ਸਿਰਫ ਕਾਹਿਨ। ਯਾਦ ਹੈ ਜਦੋਂ ਯੋਹੰਨਾ ਦਾ ਬਾਪ ਕਿਹੜਾ? ਜ਼ਕਰੀਆ। ਜਦੋਂ ਖੁਦਾ ਨੇ ਕਿਹਾ ਤਾਂ ਤੈਨੂੰ ਔਲਾਦ ਦੀ ਬਰਕਤ ਦੇਵਾਂਗਾ, ਉਹ ਕਿੱਥੇ ਸੀ, ਕੀ ਕਰਨ ਡਿਆ ਸੀ? ਸਾਰੇ ਬੋਲ ਦਿਓ ਜ਼ਰਾ, ਲੁਬਾਨ ਚੜਾ ਰਿਹਾ ਸੀ। ਸੋ ਹੈਕਲ ਦੇ ਵਿੱਚ ਲੁਬਾਨ ਸਿਰਫ ਕਾਹੀ ਚੜਾਉਂਦਾ ਸੀ। ਸੋ ਲੁਬਾਨ ਇੱਕ ਕਾਹੀ ਦਾ ਨਿਸ਼ਾਨ ਸੀ। ਕਾਹੀ ਦਾ ਕੰਮ ਸੀ ਲੁਬਾਨ ਚੜਾਉਣਾ ਅਤੇ ਕੁਰਬਾਨੀ ਚੜਾਉਣਾ। ਹੈਕਲ 'ਚ ਕੁਰਬਾਨੀ ਕੌਣ ਚੜਾਉਂਦਾ ਸੀ ਬਾਈ? ਕੌਣ? ਕਾਹਿਨ। ਲੁਬਾਨ ਵੀ ਕਾਹਿਨ ਅਤੇ ਕੁਰਬਾਨੀ ਵੀ ਕਾਹਿਨ ਚੜਾਉਂਦਾ ਸੀ। ਸੋ ਕਾਹਿਨ ਪਹਿਲਾ ਬਾਦਸ਼ਾਹ ਬਹੁਤ ਅਹਿਮ ਸੀ,
ਤੇ ਦੂਜਾ ਕੌਣ ਬੜਾ ਆਮ ਸੀ? ਕਾਹਿਨ ਬੜਾ ਆਮ ਸੀ, ਆਮ ਬੜਾ ਇੰਪੋਰਟੈਂਟ। ਜਦੋਂ ਮਜੂਸੀਆਂ ਨੇ ਆਪਣਾ ਦੂਜਾ ਤੋਹਫ਼ਾ ਲੁਬਾਨ ਦਿੱਤਾ ਹੈ ਤਾਂ ਉਹਨਾਂ ਨੇ ਕਿਹਾ, ਪਹਿਲਾਂ ਇਮਾਨ ਦਾ ਇਜ਼ਹਾਰ ਕੀਤਾ ਉਹ ਬਾਦਸ਼ਾਹਾਂ ਦਾ ਬਾਦਸ਼ਾਹ ਹੋਏਗਾ, ਅਤੇ ਦੂਜਾ ਇਜ਼ਹਾਰ ਕੀਤਾ ਹੈ ਕਿ ਇਹ ਬੱਚਾ ਕਾਹਿਨ ਹੋਏਗਾ ਜਿਹੜਾ ਖੁਦਾ ਦੀ ਹਜ਼ੂਰੀ 'ਚ ਸਿਰਫ ਕੁਰਬਾਨੀ ਜਾਨਵਰਾਂ ਦੀ ਨਹੀਂ ਚੜ੍ਹਾਏਗਾ ਬਲਕਿ ਆਪਣੇ ਆਪ ਦੀ ਕੁਰਬਾਨੀ ਚੜ੍ਹਾ ਦੇਗਾ। ਦੇਖੋ ਖੁਦਾ ਕਾ ਬਰਾ ਜੋ ਜਹਾਨ ਕੇ ਗੁਨਾਹੋਂ ਕੋ ਉਠਾ ਲੈ ਜਾਤਾ ਹੈ। ਤੀਸਰਾ ਮੁਰ ਕੀ ਹੈ? ਮੁਰ ਮਸਾਲਾ, ਇੱਕ ਉਹ ਮਸਾਲਾ ਜਿਹੜਾ ਮੁਰਦੇ ਦੇ ਜਿਸਮ ਨੂੰ ਲਾਉਂਦੇ ਸਨ। ਅਸੀਂ ਵੀ ਪਾਕਿਸਤਾਨ 'ਚ ਜਿਸਮ ਨੂੰ ਤਾਂ ਨਹੀਂ ਲਾਉਂਦੇ, ਲੇਕਿਨ ਉਹ ਕੀ ਹੁੰਦਾ ਮੁਸ਼ਕਪੂਰ, ਅਤੇ ਅੱਜ ਕੱਲ੍ਹ ਤਾਂ ਸੌਖਾ ਹੀ ਕੰਮ ਹੈ, ਫੜਦੇ ਨੇ ਪਰਫਿਊਮ ਅਤੇ ਲਾ ਲੂ ਕੇ ਆਉਂਦੇ ਨੇ, ਚੱਲ ਭਾਈ ਜਾ। ਹਾਂਜੀ, ਮੁਸ਼ਕਪੁਰ ਇਹ ਮੁਰ ਜਿਹੜਾ ਨਾ ਇੱਕ, ਲੇਕਿਨ ਇਹ ਖਾਸ ਮਸਾਲਾ ਸਿਰਫ ਮੁਰਦਿਆਂ ਨੂੰ ਲਾਉਣ ਵਾਸਤੇ ਵੇ, ਜ਼ਿੰਦਿਆਂ ਨੂੰ ਨਹੀਂ, ਮੁਰਦਿਆਂ ਨੂੰ ਲਾਉਂਦੇ ਸਨ ਸਿਰਫ। ਜਦੋਂ ਮੁਰ ਦਿੱਤਾ ਨੇ ਨਾ, ਮੇਰਾ ਖਿਆਲ ਹੈ ਉਦੋਂ ਮਾਂ ਮਰੀਅਮ ਅਤੇ ਹਜ਼ਰਤ ਯੂਸਫ ਆਉਂਦੇ ਹੋਣੇ ਨੇ, ਪਹਿਲੇ ਦੋ ਦੀ ਤਾਂ ਸਮਝ ਆ ਗਈ ਹੈ, ਆ ਤੀਜਾ ਕੀ ਦੇ ਦਿੱਤਾ ਨੇ ਬਈ? ਪਹਿਲਾਂ ਤਾਂ ਦੇ ਦਿੱਤਾ ਕਿ ਬਾਦਸ਼ਾਹਾਂ ਦਾ ਬਾਦਸ਼ਾਹ ਹੈ, ਦੂਸਰਾ ਇਹ ਕਾਹਿਨ ਹੋਏਗਾ ਆਪਣੀ ਆਪ ਦੀ ਕੁਰਬਾਨੀ ਦੇਵੇਗਾ, ਪਰ ਤੀਸਰਾ ਮੌਤ ਦੀ ਨਿਸ਼ਾਨੀ ਦੇ ਦਿੱਤੀ ਨੇ। ਹਾਂ ਮੇਰੇ ਸੀਸੋ, ਤੀਸਰਾ ਮੁਰ ਦਿੱਤਾ ਹੈ, ਔਰ ਪੈਗਾਮ ਕੀ ਦਿੱਤਾ ਹੈ? ਪੈਗਾਮ ਇਹ ਦਿੱਤਾ ਹੈ ਕਿ ਇਹ ਬੱਚਾ ਕਾਹਦੇ ਲਈ ਪੈਦਾ ਹੋਇਆ ਹੈ? ਮਰਨ ਲਈ। ਪਹਿਲਾ ਪੈਗਾਮ ਦਿੱਤਾ ਸੀ ਸੋਨਾ ਦੇ ਕੇ ਕਿ ਇਹ ਬੱਚਾ ਬਾਦਸ਼ਾਹਾਂ ਦਾ ਬਾਦਸ਼ਾਹ ਹੋਏਗਾ, ਦੂਸਰਾ ਲੁਬਾਨ ਦੇ ਕੇ ਪੈਗਾਮ ਦਿੱਤਾ ਹੈ ਇਹ ਬੱਚਾ ਕਾਹਿਨ ਹੋਏਗਾ ਜਿਹੜਾ ਆਪਣੇ ਆਪ ਨੂੰ ਕੁਰਬਾਨ ਕਰੇਗਾ, ਅਤੇ ਤੀਸਰਾ ਮੁਰ ਦੇ ਕੇ ਇਹ ਪੈਗਾਮ ਦੇ ਦਿੱਤਾ ਹੈ ਕਿ ਇਹ ਬੱਚਾ ਮਰੇਗਾ, ਕਿਉਂਕਿ ਸਿਰਫ ਇਹਦੇ ਮਰਨ ਦੇ ਨਾਲ ਹੀ ਸਾਰੀ ਦੁਨੀਆ ਜ਼ਿੰਦਗੀ ਪਾਏਗੀ। ਮੈਂ ਆਇਆ ਹੂੰ ਕਿ ਉਹ ਜ਼ਿੰਦਗੀ ਪਾਏ ਬਲਕਿ ਕਸਰਤ। ਜ਼ਰੂਰ ਹੈ ਕਿ ਇਬਨੇ ਇਨਸਾਨ ਦੁੱਖ ਉਠਾਏ, ਕਤਲ ਕੀਆ ਜਾਏ, ਔਰ ਤੀਸਰੇ ਦਿਨ ਮੁਰਦੋਂ ਮੇਂ ਸੇ ਜੀ ਉੱਠੇ। ਸੋ ਯਸੂ ਦੀ ਮੌਤ ਮਸੀਹ ਵਿੱਚ ਮਰੇ ਸੀਜ਼ੋ, ਇਸ ਦੇ ਵਾਕਿਆ ਦੇ ਬਾਅਦ ਤਿੰਨ ਨਜ਼ਰਾਨੇ ਦੇਣ ਦੇ ਬਾਅਦ ਲਿਖਿਆ ਹੈ ਉਸ ਤੋਂ ਪਹਿਲਾਂ ਉਹਨਾਂ ਨੇ ਗਿਰ ਕਰ ਉਸੇ ਸਜਦਾ ਕੀਆ। ਯਾਦ ਰੱਖੀਏ, ਇਹ ਲਫ਼ਜ਼ ਸਜਦਾ ਜਿਹੜਾ ਨਾ, ਇਹ ਕਿਸੇ ਨੂੰ ਖੁਦਾ ਮੰਨਣ ਦੀ ਨਿਸ਼ਾਨੀ ਹੈ। ਇਸ ਵਾਸਤੇ ਕਦੀ ਵੀ ਕਿਸੇ ਇਨਸਾਨ ਨੂੰ ਸਜਦਾ ਨਹੀਂ ਕੀਤਾ ਜਾਂਦਾ। ਉਹ ਸਜਦਾ ਜਿਹੜਾ ਖੁਦਾ ਨੂੰ ਵਾਜਬ ਹੈ, ਉਹ ਸਜਦਾ ਸਿਰਫ ਖੁਦਾ ਨੂੰ ਕੀਤਾ ਜਾਂਦਾ। ਇੱਕ ਸਜਦਾ ਹੈ ਇਲਾਹੀ ਸਜਦਾ, ਜਿਹੜਾ ਸਿਰਫ ਖੁਦਾ ਨੂੰ ਹੈ। ਆਮ ਇਨਸਾਨਾਂ ਨੂੰ ਵੀ ਸਿਰ ਝੁਕਾਉਣਾ ਸਜਦਾ ਨਹੀਂ, ਸਿਰ 'ਤੇ ਅਸੀਂ ਉਂਝ ਵੀ ਜਦੋਂ ਪਿਆਰ ਲੈਣ ਲੱਗਦੇ ਹਾਂ ਕੀ ਕਰਨੇ ਆ, ਇੰਝ ਤਾਂ ਨਹੀਂ ਨਾ ਪਿਆਰ ਲੈਂਦੇ, ਹਾਂਜੀ ਕਿ ਅੰਮਾ ਦਾ ਹੱਥ ਹੀ ਨਾ ਪਹੁੰਚੇ ਨਾ, ਨਹੀਂ ਕੀ ਕਰਨੇ ਆ, ਝੁਕਨੇ ਆ। ਝੁਕਣਾ ਸਜਦਾ ਦਾ ਅਮਲ ਜਿਹੜਾ ਨਾ, ਅਸਲ ਇਹ ਦਿਲ ਦਾ ਅਮਲ ਹੈ, ਜਿਸਮ 'ਤੇ ਸਿਰਫ ਇੱਕ ਨਿਸ਼ਾਨ ਹੈ ਕਿ ਅਸੀਂ ਝੁਕਨੇ ਆ। ਸਜਦਾ ਹੈ ਯਸੂ ਨੂੰ ਖੁਦਾ ਮੰਨਣਾ। ਇਹਨਾਂ ਮਜੂਸੀਆਂ ਨੇ ਸਜਦਾ ਕਰਕੇ ਯਸੂ ਨੂੰ ਬਾਦਸ਼ਾਹਾਂ ਦਾ ਬਾਦਸ਼ਾਹ ਮੰਨ ਲਿਆ, ਕਾਹਿਨ ਮੰਨ ਲਿਆ, ਅਤੇ ਉਹ ਮੁਨੱਜੀ ਮੰਨ ਲਿਆ ਜਿਹੜਾ ਮਰ ਕੇ ਅਤੇ ਮੁਰਦਿਆਂ 'ਚੋਂ ਜੀ ਉੱਠ ਕੇ ਸਾਰੀ ਦੁਨੀਆ ਨੂੰ ਨਜਾਤ ਦੇਵੇਗਾ। ਇਸ ਲਈ ਉਹਨਾਂ ਨੇ ਉਹਨੂੰ ਖੁਦਾ ਮੰਨ ਕੇ ਅਤੇ ਕੀ ਕੀਤਾ ਨੇ, ਸਜਦਾ ਕੀਤਾ ਹੈ। ਆਮੀਨ। ਖੁਦਾ ਨੇ ਇਹਨਾਂ ਮਜੂਸੀਆਂ ਦੇ ਜ਼ਰੀਏ ਵੀ ਆਪਣਾ ਪੈਗਾਮ ਦਿੱਤਾ ਹੈ। ਨੰਬਰ 1, ਉਹਨੂੰ ਗਿਫਟ ਦਿੱਤੇ ਨੇ। ਯਾਦ ਰੱਖਿਓ, ਕਿਉਂ ਗਿਫਟ ਦਿੱਤੇ ਨੇ? ਅਸੀਂ ਕਿਉਂ ਕ੍ਰਿਸਮਿਸ 'ਤੇ ਗਿਫਟ ਦਿੰਦੇ ਹਾਂ? ਯਸੂ ਨੂੰ ਵੀ ਮਿਲੇ ਨੇ ਕਿ ਨਹੀਂ? ਹਾਂ, ਤਾਂ ਫਿਰ ਤੁਸੀਂ ਵੀ ਦਿਆ ਕਰੋ। ਹਾਂਜੀ, ਠੀਕ ਹੈ ਨਾ, ਦਿਆ ਵੀ ਕਰੋ ਅਤੇ ਲਿਆ ਵੀ ਕਰੋ, ਇਟਸ ਗੁੱਡ। ਸੋ ਅਗਰ ਕੋਈ ਪੁੱਛਦਾ ਵੀ ਗਿਫਟ ਤਾਂ ਬਹੁਤ ਅੱਛਾ ਹੈ, ਯਸੂ ਨੂੰ ਵੀ ਮਿਲੇ ਨੇ।
لیکن گفت صرف خالی گفت نہیں ہونا چاہیدہ بوجھ نہیں ہونا چاہیدہ میں نے پتا ہے عیدان تہوار کرسمس ایک خوشی دے موقع نے تے خوشی دے موقع تے لوگ اظہار کر دینے گفتان دے چاہیے پر گفت کدھی بوجھ نہیں ہونے چاہیدے تو نے پتا ہے بچے تے ہمیشہ اینا عیدان دا انتظار کر دینے نا جی عیدی ملے گی بڑا دن ملے گا آئے گا سو اے ساریاں چیزاں اے گفت جڑے نے نا اے ہمیشہ پیار نو ودان والے ہونے چاہی دینے ساڑھے تے بوجھ نہیں ہونا چاہی دا دوسرا سجدہ کرنا مسیح وچ میرے عزیزو اسی مسیح نو سجدہ کرنے ہاں کیونکہ او سچا خدا تے سچا انسان ہے کیونکہ سجدہ صرف خدا نو واجب ہے تے مسیح نو اس لیے سجدہ کرنے ہاں کیونکہ او زندہ خدا خدا دا بیٹا خداوندان دا خدا ہے یہ ساڈا ایمان ہے اس واسطے اسی اونوں سجدہ کرنے ہاں آخری گل بڑی کمال دی ہے او ذرا غور نال سنیو لکھیا ہے جدوں انہوں نے اپنے تحفے دے لے تے خواب دے وچ انہوں نے آگاہی ملی ہے آگاہی ملی کی کہ واپس ہیرودیس دے کول نہیں جانا تے کیوں نہیں جانا کیونکہ انہیں جھوٹ بولیا سی کہ واپس آئے میں بھی سجدہ کراں گا کیونکہ انہیں سجدہ نہیں کیتا بلکہ انہیں چھوٹے بچیاں نو کی کرا دیتا قتل کرا دیتا اچھا لفظ استعمال ہویا ہے آگاہی ملی اور وہ دوسری راہ سے لفظ دوسری راہ صرف ہیرودیس دی گل نہیں ہے یہ بہت بڑی گل ہے انہوں نے اپنی راہاں ہی بدل لیاں نے جیڑی راہ تو آئے سن وہ آئے سن مجوسیاں دے طور تے وہ آئے سن غیر قوموں دے طور تے وہ آئے سن عام لوگ لیکن واپس گئے نے یسو دے منن والے بن کے یسو نو سجدہ کر کے مومن بن کے گئے نے مومن بن کے من کے گئے نے کہ تو ہی خداوند ہے تو ہی بادشاہاں دا بادشاہ ہے تو ہی مسیح ہے تو ہی نجات دین والا ہے اس لیے وہ پہلی راتوں پہلے ایمان تو پہلے طور طریقیاں دے نال واپس نہیں گئے بلکہ ایک نوے انسان ایک نوہ ایمان لکھے گئے نے کہ بچان والا کوئی دیوتا نہیں ہے صرف یسو بادشاہ دا بادشاہ تے خداوند دا خدا ہے اس واسطے لفظ دوسری راہ صرف دوجی راہ ہی دیئے کہ تسی جناب بادشاہ دا محل ولا کے ننگے ہو نہیں دوسری راہ دا مطلب ہے چینجڈ تبدیل شدہ انسان فرق انسان دوسرے انسان پہلے والے نہیں مسیح وچ میرے عزیزو آج اسی خداوند دے گھر چاہے ہاں خداوند دے گھر چاہے ہاں ہر دفعہ جنی ورا اسی آنے ہاں اسی مسیح نو سجدہ کرنے ہاں اس لیے میں درخواست کرنا چاہنا جدو بھی چرچ وے چاہیے نا چرچ وے چاہ کے ضرور کی کریے سجدہ کریے سامنے پاک سلیب تے پاک سلیب دے نال پاک صندوق جدے وچ پاک شراکت ہے یسوع مسیح تے ایس پاسے کی ہے خداوندہ کلام خدا اپنے کلام چو موجود ہے خدا اپنے پاک بدن چو موجود ہے خدا اس گھر چو موجود ہے جس واسطے جدوں اس گھر چ داخل ہوئیے نا تے بہت بڑا دل چ پتا بھی نہیں ہوندا کہ آ کتھے رہے ہاں گلاں کردے داخل ہو جانے ہاں تے گلاں کردے ہی باہر نکل جانے ہاں حالی برکت چنگی طرح نہیں ہوندی سجدہ کر کے کی جانا ہے تے پہلو ہی اٹھ کے ٹر پیندے ہیں کیوں میں کچھ کہنا نہیں چاہ رہا لیکن آج نوجوانوں تانوں ایک گل ضرور کہنا چاہنا اسی غیر قومہ تے نا غیر مسیحاں تے بہت تنقید کرنے ہاں پر جنہ احترام او اپنے کردہ خدا دے کردہ کردے نے دعا دا نماز دا اپنی کتاب دا او دے وچوں ادھا بھی تاڑے چاہ گیا نا تے بہت بڑی گال ہوئے گی یاد رکھے ہو آج سجدے دی گال ہو رہی ہے میں آج ایک وراں پھر سنجیدگی نہ کہنا ہوں جدو چرچ وے چاندے ہو ادب
आम तौर पे म्यूजिक वालियां नु क्या जानदा है हां जी बा अदब बा मुराद बे अदब बे लेकिन ये खुदा दे घर ले भी है अगर तुसी घर खुदा दे घर च बा अदब आंदे हो ते बा मुराद जानदे हो पर जे बे अदब आंदे हो ते बे मुराद ही जानदे हो जिदे दिल च इज्जत ते ताजीम ही नहीं है दसो उन्हें यसु नु सजदा की करना है उन्हें यसु नु प्यार की करना है मैं समझना कई बार ये नौजवान जिहड़े दौड़दे ने ना ये इबादत करन आए ही नहीं है ये किसी होर काम आए ने अज मैं रिक्वेस्ट करन लगा काहे नूं हुंदी सी इतना सारे अगे भी खुदा दे घर दा अदब ते एहतराम बरकरार रखी जदों भी आईए ना सजदा करिए सिर नूं झुकाइए उन्हूं अपना खुदा ते मनिए जिहदे कोल दुआ करन आया जिहदे कोल मंगन आया जिहदा कलाम सुनन आया जिहदा पाक बदन ते खून लैन आया उन्हूं सजदा ते करिए सजदा की हैगा सजदे दा मतलब है मन लैना सरेंडर करना कि तू मेरा खुदावन और तू मेरा खुदा है सिर नूं झुकाइए सजदा करिए घुटना टेकिए जिस तरह भी लेकिन चर्च विच आंदियां खुदा नूं सजदा करिए आमीन दूसरा जदों ना जदों भी असी खुदा नूं अपने हदीए नजराने देइए मैं समझना मजूसियां वाली रूह साडे अंदर होनी चाहीदी है मजूसियां वाली रूह खुदा ले प्यार खुदा ले मुहब्बत ये जान के कि जो कुछ असी दे रहे हैं असी खुदावंद नू नज़र कर रहे हैं खुदा नू नज़र कर रहे हैं नजराना देना भी सजदे दा अमल है मजूसियां ने लिखिया है नजराने दिए और सजदा किया उन्हां दे नजरानियां दे विच ही पैगाम सी साडे नजराने च भी पैगाम होना चाहिए खुदावंद तू दिता है तेरा शुक्र होवे ते तेरे दिते दे विचों ही असी तेनू देने हां मजबूरी ना नहीं खुशी दे नाल क्योंकि वो देन वाला तो वह है वो दिते चो देन डे हाँ कि सान चाड़न डे हाँ सिर्फ असी तो खुशी दे नाल अपनी शुक्रगुजारी करन डे हाँ अज की ये ईद मैनू तो तुहानू बहुत फजल तो बरकत दवे ता जो असी हमेशा सजदा करिए खुदावन ते खुदा मनीए यसू नूं अपना ते जदों उहदे सामने आईए अपने हदीए नजरानियां तो कदी ना डरीए खुदावन नूं जरूर अपने हदीए ते नजराने देईए पर उस तों वध के ये याद करके कि असी जो भी करने आ हमेशा शुक्रगुजारी दी रूह ना करिए तुहानूं सारिआं नूं अज दी ईद मजूसियां दी ईद ईद ए जहूर बहुत बहुत मुबारक होवे।